कौन है थोड़े अपने इलाके का मोबाइल रिपेयर एक्सपर्ट? थोड़े अपने नूर महल दे विच कौन है मोबाइल रिपेयर एक्सपर्ट? सत श्री अकाल जी, मैं थोड़ा अपना सुरिंदर सिंह। सब तो पहला तो स्वागत है थोड़ा एस्टीमेट वाले टीम वालों। एस्टीमेट वाले टीम का एको ही मकसद है कस्टमर की सैटिस्फैक्शन। असी हर पिंड हर शहर के जाके थोड़ी सैटिस्फैक्शन लिए लभदे हैं मोबाइल रिपेयर एक्सपर्ट्स नूं जो थोड़ा मोबाइल बहुत वधिया तरीके से नवीं लेटेस्ट टैक्नोलॉजी नाल ठीक कर सकते हैं। इसे मकसद के लिए अज असी पहुँचे हाँ नूर महल दे विच रजिस्टर्ड होया सी चावला कम्युनिकेशनस वालों ते जिन्हां दा मन्निया जांदा रिटेल काउंटर के नाल ये हर तरह का मोबाइल रिपेयर भी कर लेंदे ने। बाकी की इन्फॉर्मेशन असी उन्हां नाल गलबात करके तो तुहानूं उन्हां दी लैब दिखा के वैरीफाई करवावांगे। आओ देखिए। सत श्री अकाल जी। सत श्री अकाल जी। सब तो पहला तो स्वागत है थोड़ा एस्टीमेट वाले टीम वालों। तो अज तुसीं जिवें रजिस्टर्ड किया सीगा कि तुहाडे कोले हर तरह का मोबाइल जिहड़ा रिटेल काउंटर के नाल रिपेयर भी करदा। हाँ जी बिल्कुल। तो उही चीज़ नूं असीं वैरीफाई करन आने आ ते असीं व्यूअर्स नूं तुसीं दसना चाहोगे कि किहड़े मोबाइल तुसीं रिपेयर कर सकते हो? ਤੁਸੀਂ ਬਿਲਕੁਲ ਸਹੀ ਸੁਣਿਆ ਵੀ ਜਿੱਦਾਂ ਤੁਸੀਂ ਵੀ ਦੱਸ ਰਹੇ ਹੋ ਸਾਰੀ ਮੋਬਾਈਲਾਂ ਆਪਾਂ ਰਿਪੇਅਰ ਕਰ ਲੈਂਦੇ ਆ। ਇੱਥੇ ਹਰ ਇੱਕ ਤਰ੍ਹਾਂ ਦਾ ਹਰ ਇੱਕ ਚੀਜ਼ ਦਾ ਸਾਡੇ ਕੋਲ ਸੋਲੂਸ਼ਨ ਆ। ਕੋਈ ਕਿਸੇ ਵੀ ਕੰਪਨੀ ਦਾ ਕੋਈ ਬ੍ਰਾਂਡ ਵੀ ਹੋਵੇ Oppo Vivo MI Apple ਕੋਈ ਵੀ ਬ੍ਰਾਂਡ ਹੋਵੇ ਆਪਾਂ ਬਹੁਤ ਹੀ ਅੱਛੀ ਤਰ੍ਹਾਂ ਉਹਦੀ ਸਰਵਿਸ ਦਿੰਦੇ ਆ ਕਸਟਮਰ ਨੂੰ ਜੀ। हर तरह का मोबाइल ਤੁਹਾਡੇ ਕੋਲ ਰਿਪੇਅਰ ਹੋ ਜਾਂਦਾ ਹੈ ਨਾ? ਹਾਂਜੀ ਹਾਂਜੀ। ਤੇ ਮੈਂ ਜਾਨਣਾ ਚਾਹੁੰਦਾ ਕਿ व्यूअर्स ਨੂੰ ਵੀ ਦਿਖਾਉਣਾ ਚਾਹੁੰਦਾ ਕਿ ਕਿਹੜੇ ਟੂਲਸ ਤੁਸੀਂ ਯੂਜ਼ ਕਰਦੇ ਹੋ, ਅਪਡੇਟਡ ਹੈ ਜਾਂ ਨਹੀਂ ਹੈ, ਉਹ ਤੁਸੀਂ ਪਲੀਜ਼ ਆਪਣੀ ਲੈਬ ਦਿਖਾ ਸਕਦੇ ਹੋ? ਹਾਂਜੀ ਹਾਂਜੀ ਸਰ, ਮੋਸਟ ਵੈਲਕਮ। ਆਜੋ ਵੀਰੇ ਤੁਹਾਨੂੰ ਮੈਂ ਆਪਣੀ ਲੈਬ ਦਿਖਾਣਾ। ਜੀ ਸਰ ਜੀ। ਜਿੱਦਾਂ ਤੁਸੀਂ ਆ ਦੇਖ ਪਾ ਰਹੇ ਹੋ ਕਿ ਬਬਲ ਰਿਮੂਵਰ ਮਸ਼ੀਨ ਆ, ਇਹ YMG ਮਸ਼ੀਨ ਆ ਪੰਚਿੰਗ ਲਈ, ਕੋਈ ਵੀ ਗਲਾਸ ਚੇਂਜ ਕਰਨ ਲਈ। ਇਹ ਸਾਡਾ ਸੈਟਅਪ ਗਲਾਸ ਚੇਂਜ ਦਾ ਵਾ, ਇੱਧਰ ਸਾਰਾ ਸੈਟਅਪ ਸਾਡਾ ਗਲਾਸ ਚੇਂਜ ਦਾ। ਪਲੱਸ ਅਸੀਂ ਨਾਲ ਅਨਲੌਕਿੰਗ ਵਗੈਰਾ ਸੌਫਟਵੇਅਰ ਵਗੈਰਾ ਵੀ ਨਾਲ ਕਰਦੇ ਹਾਂ। ਹਰ ਇੱਕ ਫੋਨ ਦੇ ਕੋਈ ਵੀ ਬਾਹਰੋਂ ਫੋਨ ਆਇਆ ਹੋਵੇ ਜਾਂ ਬਾਹਰ ਅਦਰ ਕੰਟਰੀ ਦਾ ਹੋਵੇ ਉਹਨੂੰ ਅਨਲੌਕ ਫਲੈਸ਼ ਹਰ ਇੱਕ ਤਰੀਕੇ ਦਾ ਅਸੀਂ ਕਰ ਦਿੰਦੇ ਹਾਂ। ਬਹੁਤ ਹੀ ਪਰਫੈਕਟਲੀ ਤਰੀਕੇ ਨਾਲ ਕਸਟਮਰ ਨੂੰ ਸੰਤੁਸ਼ਟ ਕਰਕੇ ਅਸੀਂ ਭੇਜਦੇ ਹਾਂ। ਵੈਰੀ ਗੁੱਡ ਸਰ, ਵੈਰੀ ਗੁੱਡ। ਮਤਲਬ ਲੋਡ ਵੀ ਹੈ ਜੀ, ਮਤਲਬ ਕੋਈ ਵੀ ਮੋਬਾਈਲ ਤੁਹਾਡੇ ਕੋਲੇ ਆ ਗਿਆ ਜਾਂ ਕੋਈ ਵੀ ਤੁਹਾਡੇ ਕੋਲੇ ਕਸਟਮਰ ਆ ਗਿਆ ਬਿਲਕੁਲ ਜੀ ਪ੍ਰੋਬਲਮ ਲੈ ਕੇ, ਹਾਂਜੀ ਉਹਦਾ ਮੇਨ ਹੁੰਦਾ ਕਿ ਉਹਦਾ ਸੋਲੂਸ਼ਨ ਹੋਣਾ ਚਾਹੀਦਾ। ਬਿਲਕੁਲ ਜੀ ਬਿਲਕੁਲ। ਹਾਂਜੀ ਜਿੱਦਾਂ ਤੁਸੀਂ ਉਧਰ ਦੇਖਿਆ ਸਾਡਾ ਗਲਾਸ ਚੇਂਜ ਦਾ ਸੈਕਸ਼ਨ ਪਲੱਸ ਅਨਲੌਕਿੰਗ ਸੈਕਸ਼ਨ ਸੀ। ਇੱਧਰ ਹੁਣ ਮੈਂ ਤੁਹਾਨੂੰ ਦਿਖਾਵਾਂਗਾ ਕਿ ਇੱਥੇ ਅਸੀਂ ਹਾਰਡਵੇਅਰ ਕਰਦੇ ਹਾਂ, ਜਿੱਦਾਂ ਮਾਈਕਰੋਸਕੋਪ ਵਗੈਰਾ ਚਿਪ ਲੈਵਲ ਦਾ ਕੰਮ ਜਿਹੜਾ ਵੀ ਹੋ ਗਿਆ ਹਾਰਡਵੇਅਰ ਹੋ ਗਿਆ। ਫੋਨ ਦੇ ਵਿੱਚ ਕੋਈ ਵਾਟਰ ਡੈਮੇਜ ਆ ਫੋਨ ਜਾਂ ਡੈਮੇਜ ਫੁੱਲ ਡੈਮੇਜ ਆ ਫੋਨ, ਇੱਥੇ ਰਿਪੇਅਰ ਕਰਦੇ ਹਾਂ ਅਸੀਂ ਇਹਨੂੰ। ਫਿਰ ਨੈਕਸਟ ਤੁਹਾਨੂੰ ਮੈਂ ਦਿਖਾਉਣਾ ਕਿ ਅਸੀਂ ਜਿਹੜਾ ਐਪਲ ਦਾ ਜਿਹੜੀ ਲੇਟੈਸਟ ਸੀਰੀਜ਼ ਆਈ ਹੈ ਉਹਦਾ ਬੈਕ ਗਲਾਸ ਚੇਂਜ ਕਰਨ ਲਈ ਲੇਜ਼ਰ ਮਸ਼ੀਨ ਆ। ਵਿਦਆਊਟ ਫੋਨ ਨੂੰ ਓਪਨ ਕੀਤੇ ਅਸੀਂ ਉਹਦਾ ਬੈਕ ਗਲਾਸ ਚੇਂਜ ਕਰ ਰਹੇ ਹਾਂ। ਦੇਖ ਪਾ ਰਹੇ ਹੋ ਤੁਸੀਂ 13 Pro Max ਲੇਟੈਸਟ ਫੋਨ ਆ ਜਿਹਦਾ ਹੁਣੇ ਅਸੀਂ ਥੋੜੀ ਦੇਰ ਪਹਿਲਾਂ ਹੀ ਇਹਦਾ ਬੈਕ ਗਲਾਸ ਚੇਂਜ ਕੀਤਾ। ਔਰ 12 Pro ਜੋ ਕਿ ਪ੍ਰੋਸੈਸ ਦੇ ਵਿੱਚ ਆ। ਓਕੇ, ਜਿਹੜਾ ਤੁਸੀਂ ਹੁਣ ਗਲਾਸ ਚੇਂਜ ਕੀਤਾ ਹੈ 13 Pro Max ਜਿਵੇਂ ਤੁਸੀਂ ਦੱਸਿਆ, ਇਹ ਵਿਦਆਊਟ ਓਪਨਿੰਗ ਹੋਇਆ? ਹਾਂਜੀ ਵਿਦਆਊਟ ਓਪਨਿੰਗ। ਕਸਟਮਰ ਦੀ ਡਿਮਾਂਡ ਹੁੰਦੀ ਹੈ ਕਿ ਅਸੀਂ ਫੋਨ ਓਪਨ ਨਹੀਂ ਕਰਾਉਣਾ, ਖੋਲਣਾ ਨਹੀਂ ਚਾਹੀਦਾ ਕਿਉਂਕਿ ਉਹਦੇ ਉੱਤੇ ਵਾਟਰਪ੍ਰੂਫਿੰਗ ਹੋਗੀ ਜਾਂ ਫੇਸ ਆਈਡੀ ਦੀ ਕੋਈ ਦਿੱਕਤ ਨਾ ਆਵੇ। ਹਾਂਜੀ, ਜਿੱਦਾਂ ਕਿ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ ਉਸ ਅਕੋਰਡਿੰਗ ਹੀ ਅਸੀਂ ਉਹਨੂੰ ਬਿਲਕੁਲ ਸੋਲੂਸ਼ਨ ਦਿੰਦੇ ਹਾਂ। ਜਿੱਦਾਂ ਵਿਦਆਊਟ ਓਪਨ ਫੋਨ ਉਹਦਾ ਬੈਕ ਗਲਾਸ ਚੇਂਜ ਕਰਨਾ ਵਿਦ ਲੇਜ਼ਰ ਮਸ਼ੀਨ, ਉਹ ਹਰ ਇੱਕ ਚੀਜ਼ ਦੀ ਫੈਸਿਲਿਟੀ ਅਸੀਂ ਕਸਟਮਰ ਨੂੰ ਦਿੰਦੇ ਹਾਂ। ਜੀ ਜੀ ਜੀ। ਜਿਵੇਂ ਕਿ ਮੈਂ ਦੇਖ ਪਾ ਰਿਹਾ ਅਸੀਂ ਟੂਲਸ ਵੀ ਦੇਖੇ ਨੇ, ਸੈਟਅਪ ਵੀ ਦੇਖ ਲਿਆ ਨਾ। ਰਿਟੇਲ ਕਾਊਂਟਰ ਦੇ ਨਾਲ ਤੁਸੀਂ ਹਰ ਤਰ੍ਹਾਂ ਦਾ ਮੋਬਾਈਲ ਰਿਪੇਅਰ ਵੀ ਕਰ ਲੈਣਾ। ਹਾਂਜੀ ਹਾਂਜੀ। ਪਲੱਸ ਤੁਹਾਡੇ ਕੋਲ ਲੇਟੈਸਟ ਟੈਕਨੋਲੋਜੀ ਵੀ ਹੈ, ਕੋਈ ਵੀ ਤਰ੍ਹਾਂ ਦਾ ਕਸਟਮਰ ਕੋਈ ਵੀ ਤਰ੍ਹਾਂ ਦਾ ਮੋਬਾਈਲ ਲੈ ਕੇ ਆਉਂਦਾ। ਹਾਂਜੀ ਹਾਂਜੀ, ਕਿਸੇ ਵੀ ਤਰ੍ਹਾਂ ਦਾ ਕਸਟਮਰ ਕੋਈ ਵੀ ਆਪਣਾ ਫਾਲਟ ਮੋਬਾਈਲ ਫਾਲਟ ਲੈ ਕੇ ਆਉਂਦਾ ਅਸੀਂ ਉਹਨੂੰ ਆਪਣਾ 101% ਦਿੰਦੇ ਹਾਂ ਤੇ ਉਹਨੂੰ ਸੈਟੀਸਫਾਈਡ ਕਰਕੇ ਹੀ ਭੇਜਦੇ ਹਾਂ। ਵੈਰੀ ਗੁੱਡ ਸਰ। ਅਮਿਤ ਜੀ, ਇਹ ਚੀਜ਼ ਬਹੁਤ ਵਧੀਆ ਲੱਗੀ ਕਿ ਤੁਸੀਂ ਕਸਟਮਰ ਨੂੰ ਸੈਟੀਸਫਾਈ ਕਰ ਦਿੰਦੇ ਹੋ ਆਪਣੇ ਇਸ ਕੰਮ ਦੇ ਨਾਲ। ਬਿਲਕੁਲ ਜੀ ਬਿਲਕੁਲ। ਤੇ ਉਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੁੰਦਾ, ਇਸ ਜਾਣਕਾਰੀ ਵਿਊਅਰਸ ਨੂੰ ਦਿਖਾਉਣਾ ਚਾਹੁੰਦਾ ਕਿ ਤੁਹਾਨੂੰ ਇਸ ਲਾਈਨ ਦਾ ਕਿੰਨਾ ਕੁ ਐਕਸਪੀਰੀਅੰਸ ਹੈ? ਮੈਂ ਪਿਛਲੇ 10 ਸਾਲ ਤੋਂ ਹੀ ਕੰਮ ਕਰ ਰਿਹਾ ਜੀ। ਮਤਲਬ 10 ਸਾਲ ਦੇ ਵਿੱਚ ਜਿਹੜਾ ਤੁਸੀਂ ਐਕਸਪੀਰੀਅੰਸ ਹੈ ਸਾਰਾ ਇਸ ਕੰਮ ਦੇ ਨਾਲ? ਬਿਲਕੁਲ ਬਿਲਕੁਲ। ਠੀਕ ਹੈ ਜੀ। ਤੇ ਨਾਲ ਜਿਵੇਂ ਟੈਕਨੋਲੋਜੀ
ਟੈਕਨੋਲੋਜੀ ਆ ਰਹੀ ਹੈ ਉੱਦਾਂ ਹੀ ਅਸੀਂ ਆਪਣੇ ਆਪ ਨੂੰ ਅਪਡੇਟ ਵੀ ਕਰ ਰਹੇ ਹਾਂ। ਵੈਰੀ ਗੁੱਡ ਸਰ, ਇਹ ਸਮੇਂ ਦੀ ਲੋੜ ਵੀ ਹੈ ਤੇ ਪਲੱਸ ਕਸਟਮਰ ਦੀ ਸੈਟੀਸਫੈਕਸ਼ਨ ਵੀ ਜ਼ਰੂਰੀ ਵੀ ਹੈ। ਬਿਲਕੁਲ ਜੀ ਬਿਲਕੁਲ। ਜਿਵੇਂ ਤੁਸੀਂ ਉਹ ਡਿਸਪਲੇ ਵਾਲਾ ਮੈਨੂੰ ਸੈਕਸ਼ਨ ਦਿਖਾਇਆ ਹੈ ਨਾ ਜੀ। ਤੇ ਉਹਦੇ ਵਿੱਚ ਇਦਾਂ ਹੁੰਦਾ ਜਿਵੇਂ ਕਸਟਮਰ ਤੁਹਾਡੇ ਕੋਲ ਆਇਆ, ਕਸਟਮਰ ਨੂੰ ਅੱਜ ਤੁਹਾਨੂੰ ਪਤਾ ਅੱਜ ਦੀ ਡੇਟ 'ਚ ਟਾਈਮ ਨਹੀਂ ਹੁੰਦਾ ਬਿਲਕੁਲ ਅੱਧਾ ਘੰਟਾ 15 ਘੰਟਾ ਜਿਵੇਂ ਕਿੰਨਾ ਕੁ ਟਾਈਮ ਤੁਸੀਂ ਲਾਉਂਦੇ ਹੋ ਇੱਕ ਮੋਬਾਈਲ ਨੂੰ? ਇੱਦਾਂ ਨੇ ਜੀ ਹਰ ਇੱਕ ਪਾਰਟ ਜਿੱਦਾਂ ਵੀ ਸਕਰੀਨ ਆ, ਡਿਸਪਲੇ ਆ, ਕੋਈ ਵੀ ਬ੍ਰਾਂਡ ਆ, ਓਪੋ, ਵੀਵੋ, MI, ਐਪਲ ਕੋਈ ਵੀ ਹੈ, ਇਹਦੀ ਜਿਹੜੀ ਡਿਸਪਲੇ ਆ ਉਹ ਸਾਡੇ ਕੋਲ ਅਵੇਲੇਬਲ ਨਹੀਂ ਹੁੰਦੀ ਹੈ। ਓਕੇ ਹਾਂਜੀ ਬਿਲਕੁਲ। ਤੇ ਤੁਹਾਡੇ ਕੋਲ ਸਟਾਕ ਅਵੇਲੇਬਲ ਹੁੰਦਾ। ਅਸੀਂ ਕੋਸ਼ਿਸ਼ ਕਰੀਦਾ ਕਿ ਕਸਟਮਰ ਨੂੰ ਨਾਲ ਦੀ ਨਾਲ ਵਿਦਿਨ 1 ਆਵਰ ਜਾਂ ਟਾਈਮ ਟੂ ਅਕੋਰਡਿੰਗ ਅਸੀਂ ਉਹਨੂੰ ਜਲਦੀ ਤੋਂ ਜਲਦੀ ਫ੍ਰੀ ਕਰੀਏ ਤੇ ਉਹਨੂੰ ਆਪਣਾ 100% ਹੈਪੀ ਕਰਕੇ ਭੇਜੀਏ ਉਹਨੂੰ। ਮਤਲਬ ਜਿੱਦਾਂ ਉਹਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਉਹਦੇ ਕੋਲ ਟਾਈਮ ਘੱਟ ਹੈ, ਹਾਂਜੀ ਤੁਹਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹਦੇ ਵਿੱਚ ਕੰਪਲੀਟ ਕਰਕੇ ਸੈੱਟ ਸਹੀ ਕਰਕੇ ਬਿਲਕੁਲ, ਕਿਉਂਕਿ ਮੋਬਾਈਲ ਤੋਂ ਬਿਨਾਂ ਗੁਜ਼ਾਰਾ ਵੀ ਹੈ ਨਹੀਂ। ਹਾਂਜੀ ਬਿਲਕੁਲ ਜੀ ਬਿਲਕੁਲ। ਅਮਿਤ ਜੀ, ਜਿਵੇਂ ਅਸੀਂ ਨਾਰਮਲੀ ਦੇਖਦੇ ਹਾਂ ਹਨਾ, ਕਸਟਮਰ ਦੇ ਮਾਈਂਡ 'ਚ ਹੁੰਦਾ ਹੈ ਕਿ ਉਹਨਾਂ ਦਾ ਮੋਬਾਈਲ ਠੀਕ ਹੋ ਗਿਆ, ਕਿਤੇ ਵੱਡੇ ਸ਼ਹਿਰ 'ਚ ਚੰਡੀਗੜ੍ਹ ਜਾਂ ਲੁਧਿਆਣੇ ਜਾ ਕੇ ਠੀਕ ਹੋਊਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਉਹਦੇ ਬਾਰੇ ਇਹੀ ਦੱਸਣਾ ਚਾਹਾਂਗਾ ਕਿ ਮੈਂ ਆਪਣੇ ਆਪ ਨੂੰ ਇੰਨਾ ਕੁ ਹੁਣ ਤੱਕ ਅਪਡੇਟ ਕਰ ਦਿੱਤਾ ਹੈ ਕਿ ਜਿਹੜੀ ਟੈਕਨੋਲੋਜੀ ਜਲੰਧਰ ਜਾਂ ਲੁਧਿਆਣੇ ਜਾਂ ਕਿਸੇ ਵੀ ਵੱਡੇ ਸ਼ਹਿਰ ਦੇ ਵਿੱਚ ਹੈ, ਜਿੱਦਾਂ ਲਾ ਲਓ ਲੇਜ਼ਰ ਮਸ਼ੀਨ ਲਾ ਲਓ ਜਾਂ ਕੋਈ YMG ਲਾ ਲਓ ਜਾਂ ਕਿਸੇ ਵੀ ਤਰ੍ਹਾਂ ਦੀ ਬੈਕ ਗਲਾਸ ਚੇਂਜ ਜਾਂ ਫਰੰਟ ਚੇਂਜ, ਕਿਸੇ ਵੀ ਤਰ੍ਹਾਂ ਦੀ ਜੇ ਟੈਕਨੋਲੋਜੀ ਜਾਂ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਫੋਨ ਦੇ ਵਿੱਚ, ਉਹਨੂੰ ਕਿਸੇ ਵੀ ਵੱਡੇ ਸ਼ਹਿਰ ਜਿੱਦਾਂ ਜਲੰਧਰ, ਲੁਧਿਆਣਾ, ਚੰਡੀਗੜ੍ਹ, ਜੋ ਵੀ ਆਪਣੀ ਕਈ ਸੋਚ ਹੁੰਦੀ ਆ ਵੀ ਆਪਾਂ ਉੱਥੇ ਜਾਵਾਂਗੇ, ਵੀ ਮੈਂ ਹਰ ਇੱਕ ਫੈਸਿਲਿਟੀ ਇੱਥੇ ਮੋਬਾਈਲ ਕਸਟਮਰ ਨੇ ਉਹਨਾਂ ਨੂੰ ਉੱਥੇ ਜਾਣ ਦੀ ਲੋੜ ਨਹੀਂ, ਤੁਹਾਡੇ ਕੋਲੇ ਹਰ ਇੱਕ ਫੈਸਿਲਿਟੀ ਅਵੇਲੇਬਲ ਹੈ ਤੇ ਇੱਥੋਂ ਹੀ ਉਹਨਾਂ ਦਾ ਮੋਬਾਈਲ ਠੀਕ ਹੋ ਕੇ ਜਾ ਸਕਦਾ। ਬਿਲਕੁਲ। ਨੂੰ ਤੁਸੀਂ ਇਹ ਵੀ ਦੱਸਣਾ ਚਾਹੁੰਦੇ ਹੋ ਕਿ ਜਿਵੇਂ ਹੁਣ ਨੂਰ ਮਹਿਲ ਦੇ ਵਿੱਚ ਕਿੱਥੇ ਕਿ ਤੁਹਾਡਾ ਸ਼ਾਪ ਹੈ, ਕਿਵੇਂ ਉਹਨੂੰ ਈਜ਼ੀ ਰਹੂਗਾ ਵਿਊਅਰਸ ਨੂੰ ਪਹੁੰਚਣਾ? ਹਾਂਜੀ ਬਿਲਕੁਲ ਜੀ। ਨੂਰ ਮਹਿਲ ਦੀ ਮੇਨ ਰੋਡ ਤੇ ਆਪਣੀ ਸ਼ਾਪ ਆ, ਨਕੋਦਰ ਰੋਡ ਨੀਅਰ ਸਮਰਾ ਮਾਰਕੀਟ, ਚਾਵਲਾ ਕਮਿਊਨੀਕੇਸ਼ਨ ਦੇ ਨਾਮ ਤੇ ਸ਼ਾਪ ਆ ਆਪਣੀ, ਤਹਿਸੀਲ ਫਲੋਰ, ਡਿਸਟ੍ਰਿਕਟ ਜਲੰਧਰ ਜੀ। ਕੋਈ ਵੀ ਵੀਰ ਭਰਾ ਜਾਂ ਭੈਣ ਕਿਸੇ ਨੇ ਵੀ ਕੋਈ ਵੀ ਕੰਮ ਕਿਸੇ ਤਰੀਕੇ ਦਾ ਕਰਾਉਣਾ ਹੋਵੇ, ਜਾਂ ਕੋਈ ਆਈਫੋਨ ਆ ਜਾਂ ਕੋਈ ਓਪੋ ਆ ਜਾਂ ਕੋਈ ਵੀਵੋ ਆ, ਤੇ ਹਰ ਤਰ੍ਹਾਂ ਦੀ ਅਸੀਂ ਉਹਨੂੰ 100% ਫੈਸਿਲਿਟੀ ਦੇਵਾਂਗੇ। ਹੁਣ ਜਿਵੇਂ ਆਪਾਂ ਤੁਹਾਡੀ ਵੀਡੀਓ ਬਣਾਈ, ਬਿਲਕੁਲ ਤੁਹਾਡੇ ਐਕਸਪੀਰੀਅੰਸ ਬਾਰੇ ਵੀ ਜਾਣਿਆ, ਤੁਹਾਡਾ ਸੈਟਅਪ ਵੀ ਦੇਖ ਲਿਆ ਹੈਨਾ, ਹੁਣ ਇਹੀ ਵੀਡੀਓ ਅਸੀਂ ਅਪਲੋਡ ਕਰ ਦੇਣੀ ਆ। ਬਿਲਕੁਲ। ਲੈਟਸ ਸਪੋਜ਼ ਕਿ ਕੋਈ ਵਿਊਅਰ ਹੈ ਜਿਹਦੇ ਮੋਬਾਈਲ 'ਚ ਕੋਈ ਦਿੱਕਤ ਹੈ, ਉਹਨੇ ਮੋਬਾਈਲ ਸਾਡੀ ਵੈਬਸਾਈਟ ਤੋਂ ਚੈੱਕ ਕੀਤਾ, ਐਸਟੀਮੇਟ ਵਾਲੇ ਤੇ ਤੁਹਾਡੀ ਵੀਡੀਓ ਪੈਣੀ ਹੈ। ਬਿਲਕੁਲ। ਐਸਟੀਮੇਟ ਵਾਲੇ ਤੇ ਵੈਬਸਾਈਟ ਤੇ ਕਸਟਮਰ ਵੀਡੀਓ ਦੇਖ ਕੇ ਤੁਹਾਡੇ ਕੋਲੇ ਪਹੁੰਚਦਾ ਹੈ ਕਿ ਅਮਿਤ ਜੀ ਅਸੀਂ ਤੁਹਾਡੀ ਵੀਡੀਓ ਦੇਖੀ ਸੀ, ਠੀਕ ਹੈ, ਅਸੀਂ ਉਹ ਸਾਰਾ ਕੁਝ ਜਾਣ ਲਿਆ ਤੁਹਾਡੇ ਬਾਰੇ, ਠੀਕ ਹੈ ਜੀ। ਉਹਨੂੰ ਕੀ ਬੈਨੀਫਿਟ ਹੋਊਗਾ ਤੁਹਾਡੇ ਕੋਲੇ ਪਹੁੰਚਣ ਦਾ? ਉਹਨੂੰ ਬੈਨੀਫਿਟ ਅਸੀਂ ਜ਼ਰੂਰ ਦੇਵਾਂਗੇ ਜੀ। ਜਿਹੜਾ ਕਸਟਮਰ ਵੀ ਐਸਟੀਮੇਟ ਟੀਮ ਵੱਲੋਂ ਜਾਂ ਸਾਡਾ ਵੀਡੀਓ ਦੇਖ ਕੇ ਸਾਡੇ ਤੱਕ ਆਊਗਾ, ਅਸੀਂ ਪਹਿਲ ਦੇ ਆਧਾਰ ਤੇ ਉਹਨੂੰ ਆਪਣਾ 101% ਉਹਨੂੰ ਦੇਵਾਂਗੇ ਆਪਣਾ, ਕਿ ਉਹ ਕਿਸੇ ਵੀ ਤਰੀਕੇ ਉਹ ਨਿਰਾਸ਼ ਹੋ ਕੇ ਨਾ ਜਾਵੇ ਸਾਡੇ ਕੋਲ। ਇਹ ਅਸ਼ੋਰਟੀ ਅਮਿਤ ਜੀ ਨੇ ਸਾਨੂੰ ਦਿੱਤੀ ਹੈ ਕਿ ਐਸਟੀਮੇਟ ਵਾਲੇ ਤੋਂ ਆਹ ਵੀਡੀਓ ਦੇਖ ਕੇ ਜਿਹੜਾ ਵੀ ਵਿਊਅਰ, ਜਿਹੜਾ ਵੀ ਕਸਟਮਰ ਜਿਹਦੇ ਮੋਬਾਈਲ 'ਚ ਕੋਈ ਦਿੱਕਤ ਹੈ ਪਹੁੰਚਦਾ ਹੈ, ਉਹਨੂੰ ਕੁਇਕ ਸਰਵਿਸ ਦੇ ਨਾਲ ਸੈਟੀਸਫੈਕਸ਼ਨ ਵੀ ਦਿੱਤੀ ਜਾਵੇਗੀ। ਅੱਜ ਅਸੀਂ ਆਏ ਸੀ ਚਾਵਲਾ ਕਮਿਊਨੀਕੇਸ਼ਨ ਨੂਰ ਮਹਿਲ ਦੇ ਤੇ ਇਹਨਾਂ ਦੀ ਟੂਲਸ ਐਂਡ ਟੈਕਨੋਲੋਜੀਜ਼ ਦੇਖ ਕੇ ਅਸੀਂ ਇਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ। ਜੇ ਤੁਹਾਡੇ ਕੋਲੇ ਵੀ ਅਪਡੇਟਡ ਟੈਕਨੋਲੋਜੀ ਹੈ, ਤੁਹਾਡੀ ਵੀ ਮੋਬਾਈਲ ਰਿਪੇਅਰ ਸ਼ਾਪ ਹੈ, ਤੁਸੀਂ ਵੀ ਹਰ ਤਰ੍ਹਾਂ ਦਾ ਮੋਬਾਈਲ ਠੀਕ ਕਰ ਸਕਦੇ ਹੋ, ਜਾਂ ਤੁਸੀਂ ਕਿਸੇ ਚੀਜ਼ 'ਚ ਐਕਸਪਰਟ ਹੋ, ਤੁਸੀਂ ਰਜਿਸਟਰ ਕਰ ਸਕਦੇ ਹੋ estimatewale.com ਦੇ ਉੱਤੇ। ਅਸੀਂ ਤੁਹਾਨੂੰ ਵੈਰੀਫਾਈ ਕਰਨ ਪਹੁੰਚਾਂਗੇ ਤੁਹਾਡੇ ਕੋਲੇ। ਸਾਡੇ ਹੇਠਾਂ ਦੇ ਲਿੰਕ ਤੇ ਜਾਂ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਕੁਐਰੀ ਵੀ ਕਰ ਸਕਦੇ ਹੋ। ਜੇ ਤੁਸੀਂ ਯੂਜ਼ਰ ਹੋ, ਤੁਹਾਡੇ ਮੋਬਾਈਲ 'ਚ ਕੋਈ ਵੀ ਪਰੇਸ਼ਾਨੀ, ਦਿੱਕਤ ਹੈ, ਕੋਈ ਵੀ ਫਾਲਟ ਹੈ ਜੋ ਤੁਹਾਨੂੰ ਸਮਝ ਨਹੀਂ ਆ ਰਿਹਾ ਕਿੱਥੋਂ ਠੀਕ ਕਰਾਉਣਾ ਹੈ, ਤੁਸੀਂ ਸਾਡੀ ਵੈਬਸਾਈਟ ਜਾਂ ਸਾਡੀ ਐਪਲੀਕੇਸ਼ਨ ਦੇ ਉੱਤੇ ਜਾ ਕੇ ਲੱਭ ਸਕਦੇ ਹੋ ਕਿ ਤੁਹਾਡੇ ਨੇੜੇ ਦਾ ਮੋਬਾਈਲ ਰਿਪੇਅਰ ਡੀਲਰ ਐਕਸਪਰਟ ਕੌਣ ਹੈ। ਪਲੱਸ ਤੁਸੀਂ ਜਾਣ ਸਕਦੇ ਹੋ ਕਿ ਤੁਹਾਡੇ ਮੋਬਾਈਲ ਦੇ ਉੱਤੇ ਕਿੰਨੇ ਪੈਸੇ ਲੱਗਦੇ ਆ, ਕਿਉਂਕਿ ਐਸਟੀਮੇਟਡ ਪ੍ਰਾਈਸ ਸਾਡੇ estimatewale.com ਤੇ ਦਿੱਤੇ ਹੋਏ ਨੇ। ਥੈਂਕ ਯੂ ਸੋ ਮਚ।